हेलो दोस्तों दोस्तों देखो आज तो कुछ दिन पहले मैं तुहानू असला विभाग के पोस्टां दे बारे दस्या सी ते दोस्तों हुण मैं तुहानू इह दस्सदा कि उहदा तुसीं फार्म भरना किवें है। देखो दोस्तों इहदी जिहड़ी साइट आ उह है branded job.com। दोस्तों मैं तुहानू दस्सिया सी कि तुसीं branded job.com दे उत्ते जा के तुसीं इहदे बारे जानकारी लै सकदे हो। देखो दोस्तों इस तरह की साइट ओपन होएगी www.branded job.com www.branded job.com। दोस्तों देखो इस दे उत्ते जिवें तुसीं जाओगे तुहानू इस तरह का व्यू नज़र आएगा ते विच जे तुहानू पोस्टां नज़र आणगियां DRDO CEPTM मल्टीटास्किंग स्टाफ दोस्तों तुसीं इहदे उत्ते क्लिक कर लेना। असला विभाग दे विच जिहड़ियां 10वीं बेस ते पोस्टां ने तां देखो दोस्तों इस तों बाद आ जिहड़ी बाकी दी इहदी पूरी डिटेल है दोस्तों इह तां इत्थे दित्ती होई आ ते तुसीं की करना इह देखो इहदे थल्ले जो लिखिया होया क्लिक हेयर फॉर ऑनलाइन अपलाई ए नोटिफिकेशन दोस्तों तुसीं इहदे उत्ते क्लिक कर लेना। जिवें तुसीं इहदे उत्ते क्लिक करोगे देखो जिवें तुसीं इहदे उत्ते क्लिक करोगे तो तुहाडे अगे इस तरह का जो व्यू है मतलब कि इस तरह की जो साइट है तुहानू नज़र आएगी। देखो दोस्तों इस तरह की साइट तो इधर देखो दोस्तों इत्थे लिखा होया क्लिक हेयर फॉर क्लिक फॉर न्यू रजिस्ट्रेशन। दोस्तों जे तुसीं पहला ही यह फार्म भर चुके हो फिर तो तुहाडी ईमेल दे विच एक पासवर्ड आया होएगा, तुसीं इत्थे अपनी ईमेल ID ते अपना जो पासवर्ड है वह भर लेना। जे तुसीं यह फार्म पहला नहीं भरिया तो तुसीं इत्थे नवीं तुहानू रजिस्ट्रेशन करनी पएगी। देखो दोस्तों मैं तुहानू स्टैप बाय स्टैप दसदा, दोस्तों तुसीं देखना जरूर है, इहदे नाल तुहानू बहुत हैल्प मिलेगी। जे तुसीं यह फार्म नहीं भरना तां तुहानू होर जिहड़े फार्म ने उह पोस्टां दे फार्म भरन लगे भी तुहानू बहुत ज़्यादा दिक्कत आऊगी। तो जे तुसीं यह वीडियो पूरी देखते हो तो दोस्तों तुहानू बहुत ज़्यादा उहदे च हैल्प मिलेगी। तो देखो मैं नवीं रजिस्ट्रेशन कर रहा, मैं देखो इहदे उत्ते क्लिक किया। दोस्तों देखो ये अपनी जी ईमेल ID है बहुत ज़्यादा जरूरी है, जेकर तुहाडे कोल ईमेल ID नहीं हैगी तां तुसीं ईमेल ID बना लेनी है। तो ईमेल ID बना के उहदा ID ते पासवर्ड जरूर आपके कोल रख लेना, तो उहनू टाइम टू टाइम चैक भी करते रहना। तो देखो दोस्तों इन्होंने सब तो पहला उत्ते लिखा होया यस या नो, दोस्तों इत्थे आपां ने यस ही करना, इह तुहानू पढ़न की लोड़ नहीं हैगी। इत्थे जो कुछ भी लिखा होया तुहानू पढ़न की लोड़ नहीं हैगी, जे तुसीं नो करता तां तुसीं इह फार्म नहीं भर सकते, इस करके तुसीं इत्थे यस ही करना। तो उस तों बाद कैंडीडेट का नाम, दोस्तों चलो एग्जाम्पल दे लई मैं कैंडीडेट का नाम भर दिना, कुछ भी भर देना। दोस्तों देखो मैं चलो भर देना प्रदीप सिंह। दोस्तों उस तो बाद देखो एक बार अपने उपर नाम भरिया, उस बाद फिर अपने तो दोबारा पूछ रहा, आप दोबारा फिर उही नाम भरना PARDEEP प्रदीप सिंह। दोस्तों www.branded job.com ते जाके फिर इस तरह का फार्म तुहानू मिल जाएगा। उस तो बाद दोस्तों तुहाडा मोबाइल नंबर, जो भी तुहाडा मोबाइल नंबर है तुसीं अपना इत्थे अपना मोबाइल नंबर भर देना। दोस्तों देखो ये अपने दो बारी भरना, तो उस तो बाद अपनी ईमेल आई डी दोस्तों अपनी जो भी हैगी अपने वह भरनी है। उस तो बाद आपको कह रहे कि तुसी अपना अल्टरनेटिव मोबाइल नंबर दो। दोस्तों अल्टरनेटिव मोबाइल नंबर होंदा कि देखो एक तो तुहाडा जिहड़ा मेन जो तुहाडे कोल मोबाइल नंबर है वह तो है, तो जेकर तुहाडे कोल कोई होर भी नंबर है तो वह तुसी इत्थे फिल कर सकते हो। दोस्तों जे तुहाडे कोल है तो ठीक है, जे नहीं हैगा तो तुसी अपना अगे का प्रोसैस कर सकते हो। जिवें देखो मैं अपना इत्थे कैप्चा भरिया, दोस्तों जिहड़ा इत्थे कैप्चा है वह मैं इत्थे भरता। दोस्तों तुसी इहनू चेंज भी कर सकते हो, जे तुसी चेंज करना तो तुसी इत्थों देखो आ जिहड़े नाल तीर जिहे ने दोस्तों तुसी इहनां दे उत्ते जिवें तुसी प्रैस करोगे तो यह चेंज होंदे रहेंगे। इस करके देखो मैं चेंज किया, तो मैं की करदा उस तो बाद इनू भर के तो रजिस्ट्रेशन के उत्ते देखो इधरले पासे रजिस्ट्रेशन का बटन है, मैं इहदे उत्ते क्लिक कर दिना। देखो दोस्तों मैं जिवें इहदे उत्ते क्लिक करूँगा तो मेरी यह स्क्रीन जो है यह बंद होकर वापस ही चली आएगी, मतलब यदि मेन स्क्रीन पर आ जाएगी। देखो दोस्तों यदा मतलब यह नहीं है कि अपनी स्क्रीन बंद होगी, देखो इतने लिखा भी होया कि तुहाडी जो ईमेल ID है मतलब कि यदा जो रजिस्ट्रेशन ID है तो पासवर्ड है वह मतलब कि यदा जो पासवर्ड है वह तुहाडी ईमेल ID के उत्ते चला गया। दोस्तों हुण आपां अपनी ईमेल ID दे विच्चों इहदा जिहड़ा पासवर्ड है वह आपां लभ लवांगे ते उही आपां पासवर्ड इत्थे भर देवांगे। दोस्तों इहदे विच जिहड़ा ईमेल ID दे विच पासवर्ड आएगा वह सिर्फ वन टाइम होएगा, मतलब कि एक बार का ही होएगा, वह आपां ने चेंज करना हुंदा है। हुण देखो आपां की करदे आं, आपां इत्थे जो अपनी ईमेल ID वह भर लैंदे आं। तो इत्थे दोस्तों मैं अपना पासवर्ड भर लेना जो मैनू मेरी मेल ID दे विच आया। मैं ईमेल ID ते पासवर्ड जो है वह अपना इत्थे भर लिया।
ਦੋਸਤੋ ਇੱਥੇ ਆਪਣੇ ਈਮੇਲ ਆਈ ਡੀ ਦਾ ਪਾਸਵਰਡ ਨਹੀਂ ਭਰਨਾ, ਇੱਥੇ ਆਪਣੇ ਉਹ ਪਾਸਵਰਡ ਭਰਨਾ ਜਿਹੜਾ ਆਪਣੀ ਈਮੇਲ ਆਈ ਡੀ ਦੇ ਵਿੱਚ ਆਇਆ ਹੋਊਗਾ। ਹੁਣ ਦੇਖੋ ਇੱਥੇ ਆਪਾਂ ਨੂੰ ਕਹਿ ਰਿਹਾ ਕਿ ਤੁਸੀਂ ਆਪਣਾ ਪਾਸਵਰਡ ਚੇਂਜ ਕਰੋ। ਦੋਸਤੋ ਦੇਖੋ ਇੱਥੇ ਤਾਂ ਆਪਾਂ ਨੇ ਸਭ ਤੋਂ ਉੱਪਰ ਆਪਾਂ ਨੇ ਉਹ ਪਾਸਵਰਡ ਭਰਨਾ ਜਿਹੜਾ ਆਪਣੀ ਈਮੇਲ ਆਈ ਡੀ ਦੇ ਵਿੱਚ ਆਇਆ ਸੀ। ਤੇ ਉਸ ਤੋਂ ਬਾਅਦ ਆਪਣਾ ਨਿਊ ਪਾਸਵਰਡ, ਦੋਸਤੋ ਨਿਊ ਪਾਸਵਰਡ ਉਹ ਕਿ ਜਿਹੜਾ ਹੁਣ ਆਪਾਂ ਰੱਖਣਾ ਚਾਹੁੰਦੇ ਹਾਂ। ਦੇਖੋ ਦੋਸਤੋ ਇਸ ਤਰ੍ਹਾਂ ਇੱਥੇ ਦੇਖੋ ਆਪਾਂ ਨੂੰ ਦਿਖਾ ਰਿਹਾ ਪ੍ਰਦੀਪ ਸਿੰਘ, ਮਤਲਬ ਪ੍ਰਦੀਪ ਸਿੰਘ ਮੋਬਾਈਲ ਨੰਬਰ ਆਹ, ਅਤੇ ਇਸ ਤੋਂ ਬਾਅਦ ਈਮੇਲ ਆਈ ਡੀ ਦਿਖਾ ਰਿਹਾ। ਦੋਸਤੋ ਮੈਂ ਇਹਦੇ ਉੱਤੇ ਕਲਿੱਕ ਕਰ ਲੈਂਦਾ ਨੈਕਸਟ ਦੇ ਉੱਤੇ, ਕਿਉਂਕਿ ਦੇਖੋ ਇਹਨੇ ਆਪਾਂ ਨੂੰ ਜਿਹੜੀ ਡਿਟੇਲ ਦਿਖਾਈ ਹੈ ਬਿਲਕੁਲ ਸਹੀ ਹੈ, ਮੈਂ ਇਹਦੇ ਉੱਤੇ ਕਲਿੱਕ ਕਰ ਲੈਣਾ। ਦੋਸਤੋ ਦੇਖੋ ਇਹਦੇ ਤੋਂ ਪਹਿਲਾਂ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ, ਤੁਸੀਂ ਆਪਣਾ 10ਵੀਂ ਦਾ ਸਰਟੀਫਿਕੇਟ, ਆਪਣੀ ਫੋਟੋ ਅਤੇ ਆਪਣਾ ਆਪਣੇ ਜੋ ਸਿਗਨੇਚਰ ਨੇ ਉਹ ਤੁਸੀਂ ਸਕੈਨ ਕਰਕੇ ਪਹਿਲਾਂ ਹੀ ਆਪਣੇ ਕੰਪਿਊਟਰ ਦੇ ਵਿੱਚ ਰੱਖ ਲੈਣੇ ਨੇ। ਦੋਸਤੋ ਇਹਦਾ ਕਿਉਂਕਿ ਦੇਖੋ ਜਦੋਂ ਤੁਸੀਂ ਇਹਦੇ ਫਾਰਮ ਭਰਦੇ ਹੋ ਤਾਂ ਇਹ ਤੁਹਾਨੂੰ ਇੰਨਾ ਜ਼ਿਆਦਾ ਟਾਈਮ ਨਹੀਂ ਦਿੰਦਾ ਹੈਗਾ ਕਿ ਤੁਸੀਂ ਇਹ ਫਾਰਮ ਖੋਲੋ ਅਤੇ ਉਦੋਂ ਬਾਅਦ ਤੁਸੀਂ ਸਕੈਨ ਕਰਨ ਲੱਗ ਜਾਓ। ਦੋਸਤੋ ਨਹੀਂ ਤਾਂ ਫਿਰ ਤੁਹਾਨੂੰ ਇਹ ਮਤਲਬ ਇਹ ਜਿਹੜਾ ਫਾਰਮ ਹੈ ਵਾਰ ਵਾਰ ਬੰਦ ਹੁੰਦਾ ਰਹੇਗਾ ਅਤੇ ਤੁਹਾਨੂੰ ਇਸਦੇ ਵਿੱਚ ਦਿੱਕਤ ਬਹੁਤ ਜ਼ਿਆਦਾ ਆਏਗੀ। ਇਸ ਕਰਕੇ ਦੇਖੋ ਹੁਣ ਆਪਾਂ ਨੂੰ ਸਭ ਤੋਂ ਉੱਤੇ ਪੁੱਛ ਰਿਹਾ ਕਿ ਤੁਸੀਂ ਆਪਣੀ ਕੈਟੇਗਰੀ ਦੱਸੋ। ਦੋਸਤੋ ਦੇਖੋ ਜੇ ਮੈਂ ਵੈਸੇ ਮੈਂ ਤੁਹਾਨੂੰ ਦੱਸ ਦਿੰਦਾ, ਜੇ ਜਰਨਲ ਦੀ ਪੋਸਟ ਭਰਾਂਗੇ ਤਾਂ ਜਰਨਲ ਦੇ ਵਿੱਚ ਆਪਾਂ ਨੂੰ 100 ਰੁਪਏ ਫੀਸ ਪਏਗੀ। ਦੇਖੋ ਇਸ ਤਰ੍ਹਾਂ ਆਪਾਂ ਨੂੰ ਨੀਚੇ ਦਿਖਾ ਦੇਗਾ ਕਿ ਤੁਹਾਨੂੰ 100 ਰੁਪਏ ਫੀਸ ਪੈ ਰਹੀ ਹੈ। ਇਸ ਤਰ੍ਹਾਂ ਦੇਖੋ ਦੋਸਤੋ ਇਹ ਤਾਂ ਸਿਰਫ ਮੈਂ ਤੁਹਾਨੂੰ ਇੱਕ ਫਾਰਮ ਭਰ ਕੇ ਦਿਖਾ ਰਿਹਾ, ਇਸ ਕਰਕੇ ਮੈਂ ਐਸਸੀ ਦੇ ਵਿੱਚ ਤੁਹਾਨੂੰ ਇਹ ਫਾਰਮ ਭਰ ਕੇ ਦਿਖਾ ਦਿੰਦਾ, ਕਿਉਂਕਿ ਐਸਸੀ ਦੇ ਵਿੱਚ ਆਪਾਂ ਨੂੰ ਕੋਈ ਸਰਕਾਰੀ ਫੀਸ ਨਹੀਂ ਹੈ ਇਸ ਦੀ। ਅਤੇ ਦੋਸਤੋ ਦੇਖੋ ਹੁਣ ਤੁਸੀਂ ਕਹੋਗੇ ਕਿ ਆਹ ਜਿਹੜੀਆਂ ਇੱਥੇ ਜੋ ਕੁਛ ਵੀ ਮੰਗਦਾ ਇਹ ਕੀ ਹੈ? ਦੋਸਤੋ ਇਹ ਮੈਂ ਤੁਹਾਨੂੰ ਦੱਸਦਾ, ਜਦੋਂ ਤੁਸੀਂ ਐਸਸੀ ਦਾ ਇੱਥੇ ਤੁਸੀਂ ਫਿਲ ਕਰੋਗੇ, ਐਸਸੀ ਕੈਟਾਗਰੀ ਜਾਂ ਫਿਰ ਓਬੀਸੀ ਕੈਟਾਗਰੀ ਫਿਲ ਕਰੋਗੇ ਤਾਂ ਉੱਥੇ ਆਪਣੇ ਤੋਂ ਇਹ ਚੀਜ਼ਾਂ ਮੰਗੇਗਾ, ਕਿਉਂਕਿ ਇਹ ਆਪਣੇ ਸਰਟੀਫਿਕੇਟ ਦਾ ਨੰਬਰ ਮੰਗ ਰਿਹਾ। ਦੋਸਤੋ ਸਰਟੀਫਿਕੇਟ ਦਾ ਨੰਬਰ ਆਪਣੇ ਜੋ ਐਸਸੀ ਦਾ ਸਰਟੀਫਿਕੇਟ ਹੋਏਗਾ ਉਹਦਾ ਨੰਬਰ ਮੰਗ ਰਿਹਾ। ਇੱਕ ਵਾਰੀ ਚਲੋ ਮੈਂ ਇੱਥੇ ਵੈਸੇ ਭਰ ਦਿੰਦਾ 111 ਅਤੇ ਡੇਟ ਭਰ ਦਿੰਦਾ 1/1/2018, ਚਲੋ 2019 ਭਰ ਦੇਣਾ। ਅਤੇ ਦੇਖੋ ਦੋਸਤੋ ਇਸ ਤੋਂ ਬਾਅਦ ਮੈਨੂੰ ਕਹਿ ਰਿਹਾ ਕਿ ਤੁਸੀਂ ਸਬ ਕਾਸਟ। ਦੋਸਤੋ ਸਬ ਕਾਸਟ ਹੁੰਦਾ ਜੇ ਮਤਲਬ ਆਪਾਂ ਓਬੀਸੀ ਭਰਾਂਗੇ ਤਾਂ ਓਬੀਸੀ ਦੇ ਵਿੱਚ ਜਿਹੜੀ ਆਪਣੀ ਜਾਤੀ ਹੁੰਦੀ ਹੈ ਆਪਾਂ ਨੂੰ ਇੱਥੇ ਆਪਣੀ ਜਾਤੀ ਭਰਨੀ ਪੈਂਦੀ ਆ। ਉਸ ਤੋਂ ਬਾਅਦ ਸਟੇਟ, ਦੋਸਤੋ ਸਟੇਟ ਆਪਾਂ ਨੇ ਉਹ ਭਰਨਾ ਕਿ ਕਿਹੜੇ ਸਟੇਟ ਦਾ ਆਪਾਂ ਮਤਲਬ ਓਬੀਸੀ ਦੇ ਕੈਂਡੀਡੇਟ ਹਾਂ। ਇਹਦੋਂ ਬਾਅਦ ਆਪਾਂ ਨੂੰ ਦੇਖੋ ਇੱਥੇ ਦਿਖਾ ਰਿਹਾ, ਦੇਖੋ ਦੋਸਤੋ ਪਰਸਨ ਵਿਦ ਡਿਸਬਿਲਿਟੀ ਹੈ, ਜੇ ਹੈ ਤਾਂ ਠੀਕ ਹੈ, ਜੇ ਨਹੀਂ ਹੈਗੀ ਤਾਂ ਨੋ ਕਰ ਦੇਣੀ ਹੈ। ਅਤੇ ਇਸ ਤੋਂ ਬਾਅਦ ਦੋਸਤੋ ਇਹ ਤਾਂ ਨੋ ਹੀ ਆਉਣਗੇ। ਦੋਸਤੋ ਇਹਨਾਂ ਦੇ ਉੱਤੇ ਤੁਸੀਂ ਦੇਖ ਲੈਣਾ ਇੱਕ ਵਾਰੀ ਕਿ ਇਹ ਜਿਹੜੀਆਂ ਆਪਸ਼ਨਾਂ ਨੇ ਇਹ ਕਈ ਵਾਰੀ ਹੋਣ ਨਾ। ਇਸ ਤੋਂ ਬਾਅਦ ਦੇਖੋ ਦੋਸਤੋ ਇੱਥੇ ਆਪਾਂ ਨੂੰ ਪੁੱਛ ਰਿਹਾ ਕਿ ਤੁਹਾਡੀ ਕੋਈ ਕਮਿਊਨਿਟੀ ਹੈ। ਦੋਸਤੋ ਹੁਣ ਮੈਂ ਤੁਹਾਨੂੰ ਕਮਿਊਨਿਟੀ ਦੇ ਬਾਰੇ ਦੱਸਦਾ, ਮਾਈਨੋਰਟੀ ਕਮਿਊਨਿਟੀ। ਦੋਸਤੋ ਜਿਹੜੀ ਮਾਈਨੋਰਟੀ ਕਮਿਊਨਿਟੀ ਹੁੰਦੀ ਹੈ ਸਿਰਫ ਹਿੰਦੂ ਨੂੰ ਛੱਡ ਕੇ ਬਾਕੀ ਜਿੰਨੀਆਂ ਵੀ ਕੈਟੇਗਰੀਆਂ ਨੇ ਉਹ ਸਾਰੀਆਂ ਮਾਈਨੋਰਟੀ ਕੈਟੇਗਰੀ 'ਚ ਆ ਰਹੀਆਂ ਨੇ। ਦੇਖੋ ਮੰਨ ਲਓ ਮੈਂ ਸਿੱਖ ਹਾਂ ਤਾਂ ਮੈਂ ਇੱਥੇ ਯੈਸ ਕਰਕੇ ਇਹਦੇ ਵਿੱਚ ਜਿਵੇਂ ਮੈਂ ਦੇਖੂੰਗਾ ਤਾਂ ਇਹਦੇ ਵਿੱਚ ਦੇਖੋ ਜਿੰਨੀਆਂ ਵੀ ਕੈਟੇਗਰੀਆਂ ਨੇ ਹਿੰਦੂ ਨੂੰ ਛੱਡ ਕੇ ਬਾਕੀ ਸਾਰੀਆਂ ਇਹਦੇ ਵਿੱਚ ਮਾਈਨੋਰਟੀ ਕੈਟੇਗਰੀ 'ਚ ਆ ਰਹੀਆਂ ਨੇ। ਦੇਖੋ ਮੈਂ ਸਿੱਖ ਦੇ ਉੱਤੇ ਕਲਿੱਕ ਕਰ ਦਿੰਦਾ, ਇਸ ਤੋਂ ਬਾਅਦ ਮੈਂ ਕੀ ਕਰਦਾ ਮੈਂ ਐਕਸ ਸਰਵਿਸਮੈਨ ਨਹੀਂ ਹੈਗਾ, ਮੈਂ ਇੱਥੇ ਨੋ ਕਰ ਦਿੰਦਾ। ਅਤੇ ਇਸ ਤੋਂ ਬਾਅਦ ਦੇਖੋ ਦੋਸਤੋ ਇਹ ਆਪਾਂ ਨੂੰ ਪੁੱਛ ਰਿਹਾ ਕਿ ਆਪਾਂ ਇੱਥੇ ਵੀ ਨੋ ਕਰ ਦਿੰਦੇ ਹਾਂ, ਇੱਥੇ ਵੀ ਨੋ ਕਰ ਦਿੰਦੇ ਹਾਂ। ਦੋਸਤੋ ਸਪੋਰਟਸ ਪਰਸਨ, ਜੇ ਤੁਸੀਂ ਸਪੋਰਟਸ ਪਰਸਨ ਹੋ ਤਾਂ ਯੈਸ ਕਰ ਦਿਓ, ਅਦਰਵਾਈਜ਼ ਤੁਸੀਂ ਨੋ ਕਰ ਦਿਓ। ਜੇ ਤੁਸੀਂ ਸਪੋਰਟਸ ਪਰਸਨ ਹੈਗੇ ਹੋ ਤਾਂ ਇੱਥੇ ਤੁਸੀਂ ਯੈਸ ਕਰੋਗੇ ਤਾਂ ਤੁਹਾਨੂੰ ਸਪੋਰਟਸ ਮਤਲਬ ਕਿ ਤੁਹਾਡੀ ਜਿਹੜੀ ਖੇਡ ਹੈ ਉਹਦਾ ਨਾਮ ਦੱਸਣਾ ਪਊਗਾ ਗੇਮ ਦਾ, ਅਤੇ ਉਹਦੇ ਬਾਅਦ ਤੁਸੀਂ ਕਿਸ ਲੈਵਲ ਤੱਕ ਹੋ ਤੁਹਾਨੂੰ ਉਹਦਾ ਵੀ ਇੱਥੇ ਦੱਸਣਾ ਪਏਗਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਦੇਖੋ ਇੱਥੇ ਦੋਸਤੋ ਆਪਾਂ ਨੂੰ ਪੁੱਛ ਰਿਹਾ ਅਰਜੂ ਪਰਸਨ ਹੂ ਹੈਡ ਦੋਸਤੋ ਇਹ ਆਪਾਂ ਨੂੰ ਪੁੱਛ ਰਿਹਾ ਕਿ ਤੁਸੀਂ 89 ਤੋਂ ਪਹਿਲਾਂ ਜੰਮੂ ਕਸ਼ਮੀਰ ਦੇ ਵਾਸੀ ਹੈਗੇ ਸੀ, ਆਪਾਂ ਇੱਥੇ ਨੋ ਕਰ ਦਿੰਦੇ ਹਾਂ। ਦੋਸਤੋ ਇਹ ਪੁੱਛ ਰਿਹਾ ਹੁਣ ਵੀ ਤੁਸੀਂ ਗੌਰਮੈਂਟ ਸਰਵਿਸ 'ਤੇ ਹੋ, ਇਸ ਟਾਈਮ ਵੀ ਮਤਲਬ ਇਸ ਟਾਈਮ ਤੁਸੀਂ ਗੌਰਮੈਂਟ ਜੋਬ ਕਰਦੇ ਹੋ, ਆਪਾਂ ਇੱਥੇ ਨੋ ਕਰ ਦਿੰਦੇ ਹਾਂ। ਅਤੇ ਉਸ ਤੋਂ ਬਾਅਦ ਆਪਾਂ ਚਲੇ ਜਾਂਦੇ ਹਾਂ ਦੋਸਤੋ ਆਈਡੈਂਟੀ ਪਰੂਫ, ਦੋਸਤੋ ਇੱਥੇ ਆਪਾਂ ਨੇ ਆਪਣਾ ਆਈਡੈਂਟੀ ਪਰੂਫ ਭਰਨਾ, ਆਧਾਰ ਕਾਰਡ, ਡਰਾਈਵਿੰਗ ਲਾਇਸੈਂਸ, ਪੈਨ ਕਾਰਡ, ਪਾਸਪੋਰਟ, ਵੋਟਰ ਆਈ ਡੀ, ਦੋਸਤੋ ਆਪਣਾ ਜੋ ਵੀ ਹੈ ਆਪਾਂ ਨੇ ਉਹ ਇੱਥੇ ਭਰ ਦੇਣਾ। ਚਲੋ ਮੈਂ ਡਰਾਈਵਿੰਗ ਲਾਇਸੈਂਸ ਭਰ ਦਿੰਦਾ, ਕਿਉਂਕਿ ਡਰਾਈਵਿੰਗ ਲਾਇਸੈਂਸ 1 2 3 4 5
1 2 3 4 5 6 7 8 9 ਦੋਸਤੋ ਇਹ ਤਾਂ ਮੈਂ ਤੁਹਾਨੂੰ ਵੈਸੇ ਹੀ ਭਰ ਕੇ ਦਿਖਾ ਰਿਹਾ ਇਸ ਕਰਕੇ ਮੈਂ ਇਹ ਠੀਕ ਭਰ ਰਿਹਾ ਤੇ ਤੁਸੀਂ ਜਿਹੜੇ ਭਰਨਾ ਇਹ ਤੁਸੀਂ ਆਪਦਾ ਜੋ ਡਿਟੇਲ ਭਰਨੀ ਇਹ ਪੂਰੀ ਸਹੀ ਸਹੀ ਭਰਨੀ ਹੈ ਇਸ ਤੋਂ ਬਾਅਦ ਦੇਖੋ ਦੋਸਤੋ ਮੈਨੂੰ ਕਹਿ ਰਿਹਾ ਕਿ ਤੁਸੀਂ ਆਪਣਾ ਕੋਈ ਵੀ ਵਿਜ਼ੀਬਲ ਮਾਰਕ ਦੋਸਤੋ ਜਿਹੜਾ ਵਿਜ਼ੀਬਲ ਮਾਰਕ ਹੁੰਦਾ ਇਹ ਹੁੰਦਾ ਜੇ ਕੋਈ ਮਾਰਕ ਆਪਣੇ ਹੱਥ ਤੇ ਹੈ ਜਾਂ ਫਿਰ ਆਪਣੇ ਫੇਸ ਤੇ ਹੈ ਮਤਲਬ ਕਿ ਜਿਹੜਾ ਦਿਖਦਾ ਹੋਵੇ ਇਹ ਨਹੀਂ ਹੈਗਾ ਕਿ ਹਾਂ ਆਪਣੇ ਆਪਣੇ ਜੋ ਪੈਰਾਂ ਤੇ ਹੈ ਜਾਂ ਫਿਰ ਆਪਣੇ ਜੋ ਲੱਤਾਂ ਤੇ ਆਪਾਂ ਉਹ ਮਤਲਬ ਨਿਸ਼ਾਨ ਆਪਾਂ ਦੱਸਾਂਗੇ ਦੋਸਤੋ ਉਹ ਨਿਸ਼ਾਨ ਵਿਜ਼ੀਬਲ ਮਾਰਕ ਨਹੀਂ ਹੁੰਦਾ ਵਿਜ਼ੀਬਲ ਮਾਰਕ ਉਹ ਹੁੰਦਾ ਜਿਹੜਾ ਦਿਖਦਾ ਹੋਵੇ ਦੇਖੋ ਜਿਹੜੇ ਮਤਲਬ ਆਪਣੇ ਲੱਤਾਂ ਤੇ ਜਾਂ ਪੈਰਾਂ ਤੇ ਦੋਸਤੋ ਪੈਰਾਂ ਦੇ ਵਿੱਚ ਆਪਾਂ ਬੂਟ ਪਾ ਕੇ ਜਾਂਦੇ ਹਾਂ ਕਿਤੇ ਵੀ ਜਾਂਦੇ ਹਾਂ ਤੇ ਲੱਤਾਂ ਤੇ ਹੁੰਦਾ ਉਹ ਆਪਣੇ ਕੱਪੜੇ ਦੇ ਥੱਲੇ ਆ ਜਾਂਦਾ ਇਸ ਕਰਕੇ ਆਪਾਂ ਨੇ ਉਹ ਵਿਜ਼ੀਬਲ ਮਾਰਕ ਨਹੀਂ ਦੱਸਣਾ ਉਹੀ ਮਾਰਕ ਦੱਸਣਾ ਜਿਹੜਾ ਆਪਣੇ ਫੇਸ ਤੇ ਹੋਊਗਾ ਗਲੇ ਤੇ ਹੋਊਗਾ ਜਾਂ ਫਿਰ ਆਪਣੇ ਹੱਥਾਂ ਤੇ ਹੋਊਗਾ ਇੱਥੇ ਮੈਂ ਚਲੋ ਲਿਖ ਦਿੰਦਾ ਮਾਰਕ ਔਨ ਰਾਈਟ ਹੈਂਡ ਦੋਸਤੋ ਮੈਂ ਚਲੋ ਲਿਖਤਾ ਕਿ ਮਾਰਕ ਔਨ ਰਾਈਟ ਹੈਂਡ ਕਿ ਮਤਲਬ ਮੇਰੇ ਸੱਜੇ ਹੱਥ ਦੇ ਉੱਤੇ ਮਾਰਕ ਹੈ ਤੇ ਉਸ ਤੋਂ ਬਾਅਦ ਦੋਸਤੋ ਮੈਨੂੰ ਪੁੱਛ ਰਿਹਾ ਕਿ ਫਿਜ਼ੀਬਲ ਤੁਹਾਡਾ ਜਿਹੜਾ ਫਿਜ਼ੀਕਲ ਮੀਜ਼ਰਮੈਂਟ ਆ ਆਪਾਂ ਨੂੰ ਉਹਦੇ ਬਾਰੇ ਪੁੱਛ ਰਿਹਾ ਮਤਲਬ ਕਿ ਤੁਹਾਡੀ ਹਾਈਟ ਕਿੰਨੀ ਹੈ ਦੋਸਤੋ ਦੇਖੋ ਆਪਣੇ ਹਾਈਟ ਕਿਵੇਂ ਪਤਾ ਕਰਨੀ ਹੁੰਦੀ ਹੈ ਇੱਥੇ ਪੁੱਛ ਰਿਹਾ ਤੁਸੀਂ CMS ਦੇ ਵਿੱਚ ਦੱਸੋ ਮਤਲਬ ਕਿ ਸੈਂਟੀਮੀਟਰਾਂ 'ਚ ਦੱਸੋ ਆਪਾਂ ਕੀ ਕਰਦੇ ਦੇਖੋ ਇੱਕ ਨਿਊ ਟੈਬ ਦੇ ਵਿੱਚ ਆਪਾਂ ਇੱਥੇ ਭਰਾਂਗੇ ਫੀਟ ਟੂ CM ਆਪਣੇ ਦੇਖੋ ਫੀਟ ਟੂ CM ਕੀਤਾ ਆਪਾਂ ਇੱਥੇ ਭਰ ਦਿੰਦੇ ਹਾਂ 5'9" ਦੋਸਤੋ ਦੇਖੋ ਮੈਂ 5'9" ਇਸ ਕਰਕੇ ਕਰ ਰਿਹਾ ਕਿਉਂਕਿ ਦੇਖੋ ਜੇ ਮੰਨ ਲਓ ਕੋਈ ਕੈਂਡੀਡੇਟ 10" ਦਾ 5'10" ਮੈਂ ਇੱਥੇ 1 ਭਰਿਆ ਤਾਂ ਇਹਨੇ ਦੇਖੋ ਚੱਕ ਲਿਆ ਕਿ 5'1" ਦਾ 155 CM ਬਣਦਾ ਜੇ ਮੈਂ ਇਹਦੇ ਮਗਰ ਇੱਥੇ 0 ਵੀ ਲਿਖ ਦਾਂਗਾ ਇਹ ਤਾਂ ਵੀ ਇੰਨਾ ਹੀ ਆਪਾਂ ਨੂੰ ਸ਼ੋਅ ਕਰੇਗਾ ਕਿਉਂਕਿ 5'1" ਤੋਂ ਬਾਅਦ ਇਹ ਜੋ ਵੀ ਹੈ ਇਹ ਨਹੀਂ ਚੱਕ ਰਿਹਾ ਜੋ ਵੀ ਆਪਣੀ ਮੀਜ਼ਰਮੈਂਟ ਹੈ ਉਹ ਇਹ ਨਹੀਂ ਚੱਕ ਰਿਹਾ ਇਸ ਕਰਕੇ ਆਪਾਂ ਕੀ ਕਰਾਂਗੇ ਦੇਖੋ ਮੰਨ ਲਓ ਮੈਂ 5'10" ਦਾ ਤਾਂ ਮੈਂ ਇੱਥੇ ਕੀ ਕਰੂੰਗਾ ਮੈਂ 5'9" ਪਾ ਦੂੰਗਾ 5'9" ਦੇਖੋ ਮੈਨੂੰ ਪਤਾ ਲੱਗ ਗਿਆ ਕਿ 179 ਮਤਲਬ ਕਿ 179 ਇੰਨੇ ਇੰਚ ਦਾ ਤਾਂ ਹੁਣ ਆਪਾਂ ਕੀ ਕਰਾਂਗੇ ਆਪਾਂ ਨੇ 5'10" ਪਾਉਣਾ ਸੀ ਤਾਂ ਆਪਾਂ 179 ਦੇ ਵਿੱਚ 2 ਜਾਂ 3 ਹੋਰ ਐਡ ਕਰਕੇ ਇੱਥੇ ਲਿਖ ਦਾਂਗੇ ਮੈਂ ਇੱਥੇ ਲਿਖ ਦਿੰਦਾ 180 ਠੀਕ ਹੈ ਦੋਸਤੋ ਅਤੇ ਉਸ ਤੋਂ ਬਾਅਦ ਆਪਾਂ ਨੂੰ ਪੁੱਛ ਰਿਹਾ ਤੁਹਾਡਾ ਭਾਰ ਕਿੰਨਾ ਦੋਸਤੋ ਚਲੋ ਮੈਂ ਭਾਰ ਜਿੰਨਾ ਵੀ ਹੈਗਾ ਉਹ ਮੈਂ ਇੱਥੇ ਲਿਖ ਦਿੰਦਾ ਉਸ ਤੋਂ ਬਾਅਦ ਆਪਾਂ ਨੂੰ ਪੁੱਛ ਰਿਹਾ ਕਿ ਤੁਸੀਂ ਪ੍ਰੀਖਿਆ ਕੇਂਦਰ ਦੱਸੋ ਦੋਸਤੋ ਆਪਣਾ ਸਿਟੀ ਆਫ ਐਗਜ਼ਾਮੀਨੇਸ਼ਨ ਚੋਇਸ 1, 2, 3 ਇਹ ਦੋਸਤੋ ਦੇਖੋ ਇਹ ਪੁੱਛ ਰਿਹਾ ਕਿ ਤੁਸੀਂ ਜਿੱਥੇ ਤੁਸੀਂ ਪੇਪਰ ਦੇਣਾ ਉਹ ਆਪਣੀ ਸਿਟੀ ਸਿਲੈਕਟ ਕਰੋ ਮੈਂ ਪਹਿਲਾਂ ਜੋ ਸੈਂਟਰ ਆ ਉਹ ਮੈਂ ਚੰਡੀਗੜ੍ਹ ਰੱਖ ਦਿੰਦਾ ਦੋਸਤੋ ਦੇਖੋ ਜੇ ਮਤਲਬ ਚੰਡੀਗੜ੍ਹ ਮੈਂ ਰੱਖਿਆ ਗਾ ਜੇ ਮੇਰਾ ਚੰਡੀਗੜ੍ਹ ਦੇ ਵਿੱਚ ਆ ਗਿਆ ਤਾਂ ਠੀਕ ਹੈ ਜੇ ਨਹੀਂ ਆਇਆ ਤਾਂ ਮੇਰਾ ਜਿਹੜਾ ਦੂਸਰਾ ਮੈਂ ਇੱਥੇ ਭਰੂੰਗਾ ਮੈਨੂੰ ਉੱਥੇ ਦੇਖਿਆ ਜਾਊਗਾ ਮੈਂ ਦਿੱਲੀ ਭਰ ਦਿੰਦਾ ਜੇ ਦਿੱਲੀ ਵੀ ਇਹਨਾਂ ਦਾ ਸੈਂਟਰ ਫੁੱਲ ਹੋ ਚੁੱਕਿਆ ਹੋਊਗਾ ਤਾਂ ਮੈਂ ਤੀਸਰਾ ਜੋ ਸੈਂਟਰ ਆ ਉਹ ਮੈਂ ਦੇਹਰਾਦੂਨ ਭਰ ਦਿੰਦਾ ਤਾਂ ਕਿ ਇਹ ਪੰਜਾਬ ਦੇ ਨੇੜੇ ਨੇ ਇਸ ਕਰਕੇ ਉਸ ਤੋਂ ਬਾਅਦ ਮੈਂ ਕੀ ਕਰਦਾ ਆਪਦੀ ਜਨਮ ਡੇਟ ਇੱਥੇ ਭਰ ਦਿੰਦਾ 1-1 ਦੋਸਤੋ ਮੈਂ ਆਪਣੀ ਜਨਮ ਡੇਟ ਇੱਥੇ ਭਰ ਦਿੰਦਾ ਮੈਂ ਤਾਂ ਦੋਸਤੋ ਚਲੋ ਤੁਹਾਨੂੰ ਵੈਸੇ ਭਰ ਕੇ ਦਿਖਾ ਰਿਹਾ ਇਸ ਕਰਕੇ 25 ਸਾਲ ਮੈਂ ਇੱਥੇ ਭਰ ਦਿੰਦਾ 2020 ਸਾਲ ਦਾ ਮੇਲ ਫੀਮੇਲ ਦੋਸਤੋ ਮੈਂ ਮੇਲ ਭਰਤਾ ਫਾਦਰ ਨੇਮ ਭਰ ਦਿੰਦੇ ਹਾਂ ਆਪਾਂ ਪ੍ਰਦੀਪ ਸਿੰਘ ਸੀਗਾ PARDEEP ਪ੍ਰਦੀਪ KUMAR ਪ੍ਰਦੀਪ ਕੁਮਾਰ PARDEEP ਪ੍ਰਦੀਪ ਕੌਰ ਦੋਸਤੋ ਫਾਦਰ ਨੇਮ ਅਤੇ ਮਦਰ ਨੇਮ ਆਪਾਂ ਨੇ ਇੱਥੇ ਆਪਣਾ ਫਾਦਰ ਨੇਮ ਵੀ ਭਰਤਾ ਅਤੇ ਮਦਰ ਨੇਮ ਵੀ ਭਰਤਾ ਹੁਣ ਆਪਾਂ ਨੇ ਕੀ ਕਰਨਾ ਆਪਾਂ ਨੇ ਇੱਥੇ ਆਪਣਾ ਐਡਰੈਸ ਭਰਨਾ ਦੋਸਤੋ ਤੁਹਾਡਾ ਜੋ ਐਡਰੈਸ ਕੋਰਸਪੋਂਡੈਂਸ ਅਤੇ ਪਰਮਾਨੈਂਟ ਐਡਰੈਸ ਦੇ ਵਿੱਚ ਕੀ ਫਰਕ ਹੈ ਦੋਸਤੋ ਕੋਰਸਪੋਂਡੈਂਸ ਐਡਰੈਸ ਉਹ ਹੁੰਦਾ ਜਿੱਥੇ ਤੁਸੀਂ ਇਸ ਟਾਈਮ ਰਹਿ ਰਹੇ ਹੋ ਮਤਲਬ ਚਾਹੇ ਤੁਸੀਂ ਕਿਰਾਏ 'ਤੇ ਰਹਿ ਰਹੇ ਹੋ ਚਾਹੇ ਤੁਸੀਂ ਕਿਤੇ ਵੀ ਰਹਿ ਰਹੇ ਹੋ ਉਹ ਤੁਹਾਡਾ ਕੋਰਸਪੋਂਡੈਂਸ ਐਡਰੈਸ ਹੋਊਗਾ ਮਤਲਬ ਜਿੱਥੇ ਤੁਹਾਡੀ ਚਿੱਠੀ ਪੱਤਰ ਆ ਸਕੇ ਅਤੇ ਪਰਮਾਨੈਂਟ ਐਡਰੈਸ ਉਹ ਹੁੰਦਾ ਜਿੱਥੇ ਜਿਹੜੇ ਤੁਹਾਡੇ ਆਧਾਰ ਕਾਰਡ ਦੇ ਉੱਤੇ ਹੁੰਦਾ ਮਤਲਬ ਕਿ ਤੁਹਾਡਾ ਜਿੱਥੇ ਪੱਕਾ ਘਰ ਹੈ ਉਹ ਤੁਹਾਡਾ ਪਰਮਾਨੈਂਟ ਐਡਰੈਸ ਹੈ ਅਤੇ ਇਹ ਹੁੰਦਾ ਕੋਰਸਪੋਂਡੈਂਸ ਐਡਰੈਸ ਦੋਸਤੋ ਮੈਂ ਕੀ ਕਰਦਾ ਚਲੋ ਮੈਂ ਕੋਰਸਪੋਂਡੈਂਸ ਐਡਰੈਸ ਵੈਸੇ ਹੀ ਲਿਖ ਦਿੰਦਾ LUDHIANA ਲੁਧਿਆਣਾ ਦੋਸਤੋ ਦੇਖੋ ਮੈਂ ਤਾਂ ਵੈਸੇ ਹੀ ਫਿਲ ਕਰਤਾ ਪਰ ਤੁਸੀਂ ਮਾੜਾ ਜਿਹਾ ਇਹ ਦੇਖ ਕੇ ਭਰਨਾ ਪੰਜਾਬ ਉਦੋਂ ਬਾਅਦ ਦੇਖੋ ਦੋਸਤੋ ਇਸੇ ਜੇ ਹੁਣ ਮੰਨ ਲਓ ਮੈਂ ਉੱਪਰੋਂ ਮਤਲਬ ਕਿ ਆਪਣਾ ਕੋਰਸਪੋਂਡੈਂਸ ਐਡਰੈਸ ਅਤੇ ਪਰਮਾਨੈਂਟ ਐਡਰੈਸ ਦੋਨੋਂ ਸੇਮ ਸੀ ਤਾਂ ਮੈਂ ਕੀ ਕੀਤਾ ਮੈਂ ਇਹਦੇ ਮੂਹਰੇ ਜਿਹੜਾ ਟਿੱਕ ਸੀ ਇਹਨੂੰ ਕਲਿੱਕ ਕਰਤਾ ਜੇ ਆਪਣਾ ਅੱਡ ਅੱਡ ਹੈ ਤਾਂ ਮੈਂ ਇਹਦੇ ਉੱਤੇ ਟਿੱਕ ਨਹੀਂ ਕਰੂੰਗਾ ਅਤੇ ਇੱਥੇ ਆਪਣਾ ਜੋ
मेरा एड्रैस वह मैं फिल कर दाँगा। दोस्तों हूँ मैं चैक करना है कि मैं जो डिटेल भरी है वह सारी सही भरी है या फिर कोई गलती है ये। मैं क्या करूँगा, देखो इतने लिखा हुआ है वैलीडेट यूअर डिटेल, मैं ये उत्ते क्लिक कर लाँगा। देखो ये मैं कह रहा कि वैलीडेट सक्सैसफुल। दोस्तों जे मैं ये कोई गलती की होंगी तो जिते लोडिंग लै रहा इतने लाल जी अखरों के लिख के आ जाता कि वन और मोर एरर फाउंड। दोस्तों वो तो आपको पता लग जाता कि गलती कितने है। चलो मैं हम तुम्हें गलती भी करके दिखाना। दोस्तों मान लो मैं हूँ गलती कर दिना 2000। हाँ चलो देखो हूँ हूँ देखो दोस्तों मैं चलो उपर मिसटेक की है तो मैं ये क्लिक करना तो देखो इतने लिख के आ गया वन और मोर एरर फाउंड इन पेज। हूँ आप देखेंगे कि अपनी गलती कितने जिम्मे आप उपर जावे उत्तर लाल अखरों के आपको अपनी गलती भी दसेगा। आ देखो दोस्तों इतने लिखो कि प्लीज़ तुम अपना जो भी बर्थ प्लेस है सॉरी जो भी थोड़ी बर्थ ऑफ ईयर है वह इतने भरो। देखो दोस्तों मैं भरता तो हूँ मैं दोबारा फिर इतने वैलीडेट पर क्लिक करूँगा तो हूँ यह वैलीडेट सक्सैसफुल मैं दे रहा। मैं ये क्लिक कर लेना उद मैं करना सेव एंड नैक्सट के उत्ते क्लिक कर देना। देखो दोस्तों इस तरह की प्रॉब्लम आपको तो आ जाती है क्योंकि आप जो फार्म है ये आप काफ़ी टाइम ला चुके हैं भी मतलब इनू भरन लई। हूँ देखो मैं करना मैं तुम्हें यह काली काली भर के दिखाना। चलो दोस्त देखो दोस्तों आपको अगे जो स्क्रीन दिखाई दे रही है आपको इस तरह की स्क्रीन दिखाई देगी। दोस्तों देखो कई बार यह स्क्रीन नहीं आती तो अपना जो मतलब पेज है वह करप्ट हो जाता। दोस्तों करप्ट होने का कारण यह है कि आप जो फार्म है यह काफ़ी देर आप खुला रख लें। जिमें हूँ मान लो मैं इतने डिटेल भरनी। दोस्तों जे मैं जल्दी जल्दी डिटेल भर ली तो ठीक है, जो मैं ये काफ़ी टाइम लगा के ये डिटेल भरूंगा तो जोड़ा मेरा फार्म है वह करप्ट हो जाएगा 2017-00-18। दोस्तों मैं चलो वैसे ही भर देना। उस बाद अपन कह रहा कि इंस्टीट्यूट तो इंस्टीट्यूट कि मैं इतने भर देना गौरमेंट हाई स्कूल। चलो दोस्तों गौरमेंट हाई स्कूल ही ठीक है। उस तो बाद दोस्तों मैं इतने भर दिना। हाँ दोस्तों देखो यह डेट, दोस्तों ये डेट का बहुत चक्कर पैंदा क्योंकि देखो बहुत ज़्यादा लोग ने इतने जी डेट पाते हैं वह अपने सर्टिफिकेट के थलों देख के पा देते होंगे ने। दोस्तों अपने नीचों देख के कोई डिटेल नहीं पानी हैगी अपने दोस्तों इतने जी आप डेट लिखनी है इतने अपने वो डेट लिखनी है जी डेट के अपने पेपर दिते से। मान लो आपने अपना अपने मार्च के पेपर दिते से तो दोस्तों आप इतने की करांगे आप इतने लिख देंगे 30 मार्च लिख देंगे या फिर 31 मार्च लिख देंगे। 30 मार्च जो भी अपने पेपर दिते ने मान लो मैं इतने लिख दिना कि 2018 के पेपर दिते ने ठीक है दोस्तों तो वह लिखता। उस बाद प्राप्त मार्क्स, दोस्तों प्राप्त मार्क्स मैं लिख दिना 500 तो टोटल जोड़े मार्क्स ने वो है 600। उस बाद दोस्तों तुहाडी पोजीशन केड़ी है, फर्स्ट डिवीजन है सैकेंड डिवीजन है या फिर थर्ड है। मैं फर्स्ट डिवीजन इतने फर्स्ट डिवीजन लिखती। उस बाद मैं की करना दोस्तों देखो कई बार आपने दसवीं नहीं की होंगी अपने आई टी आई की होंगी है तो आप दसवीं की डिटेल नहीं भरेंगे आप आई टी आई की डिटेल भरेंगे। दोस्तों आई टी आई वह नहीं जी आपने मतलब दसवीं तो बाद की होंगी इतने आप वाली आई टी आई भरेंगे जी जिमें बहुत ज़्यादा आई टी आई ने जोड़े मतलब अठवीं तो बाद होंगी अठवीं तो बाद होंदियां ने ते जिहड़ियां आई टी आईयां अठवीं तो बाद होंदियां ने वह दसवीं के बराबर ही मनिया जांदियां ने। इस करके आपां इत्थे दसवीं आई टी आई की डिटेल पावांगे। दोस्तों इस तो बाद देखो मैं इन्हां दे विचों कुछ भी नहीं पाता क्योंकि देखो जे तुसीं बारहवीं की है डिप्लोमा किया या ग्रैजुएशन की है जो भी किया दोस्तों तुसीं अपनी डिटेल इत्थे पा सकते हो नहीं तो तुसीं सीधा ही बस इत्थे सेव एंड नैक्सट के उत्ते जाके क्लिक कर सकते हो। दोस्तों देखो हुण मेरे अगे इस तरह दी ऑप्शन आ गईआं। दोस्तों इह आपने जिहड़ियां सिलैक्शनां करनियां ने वह आपां सारियां करनियां ने पर दोस्तों देखो ये आपां नूं यह कह रहा है कि जे तुहाडी सिलैक्शन होगी सिलैक्शन होकर तुहानूं नौकरी मिलेगी तो वह नौकरी तुसीं कित्थे करना पसंद करोगे। दोस्तों देखो मैं की करदा मैं सब तो पहला दे दिना चंडीगढ़ नूं प्रैफरेंस। दोस्तों देखो ये जिहड़ी प्रैफरेंस है मैं चंडीगढ़ नूं देती तो इहदा की मतलब है इहदा मतलब यह है कि जे मतलब मेरी सिलैक्शन होगी तो वह चंडीगढ़ दे विच होगी जे चंडीगढ़ दे विच ना होई तो दूसरी जिहड़ी मैं वह कह दिना देहरादून। तो जे मतलब चंडीगढ़ के मेरी सिलैक्शन ना हुई तो मेरी सिलैक्शन देहरादून दे हो जाएगी, तीसरी दिल्ली दे हो जाएगी, उस तो बाद ग्वालियर, उस तो बाद चेन्नई, उस तो बाद दोस्तों जिहड़े भी है ने देखो सिलैक्ट आपने सारे करने ने पर यह आप सिलैक्ट कर सकते हैं कि आप पहली प्रैफरेंस आप किनू देनी है दूसरी प्रैफरेंस किनू देनी है। इस तरह आप इतने देख सकते देखो इस तरह देखो दोस्तों मैं सारे सिलेक्ट कर ले
ਤੇ ਉਹਦੇ ਬਾਅਦ ਮੈਂ ਕੀ ਕਰਦਾ ਸੇਵ ਐਂਡ ਨੈਕਸਟ ਦੇ ਉੱਤੇ ਕਲਿੱਕ ਕਰ ਦਿੰਦਾ। ਦੇਖੋ ਦੋਸਤੋ ਜਿਵੇਂ ਮੈਂ ਸੇਵ ਐਂਡ ਨੈਕਸਟ ਦੇ ਉੱਤੇ ਕਲਿੱਕ ਕੀਤਾ ਤਾਂ ਮੈਨੂੰ ਇਹ ਕਹਿ ਰਿਹਾ ਕਿ ਤੁਸੀਂ ਆਪਣੀ ਫੋਟੋ ਲਗਾਓ, ਤੁਸੀਂ ਆਪਣੇ ਸਿਗਨੇਚਰ ਲਗਾਓ ਤੇ ਤੁਸੀਂ ਆਪਣਾ 10ਵੀਂ ਦਾ ਸਰਟੀਫਿਕੇਟ ਲਗਾਓ। ਦੋਸਤੋ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਫੋਟੋ ਲਗਾ ਲੈਣਾ, ਦੋਸਤੋ ਸਭ ਤੋਂ ਪਹਿਲਾਂ ਮੈਂ ਆਪਣੀ ਫੋਟੋ ਇੱਥੇ ਲਗਾਊਂਗਾ, ਮੈਨੂੰ ਫੋਟੋ ਦੇਖਣੀ ਪਏਗੀ। ਮੇਰੀ ਫੋਟੋ ਜੋ ਹੈ ਉਹ ਤੁਸੀਂ ਦੇਖੋ ਮੈਂ ਇੱਥੇ ਆਪਣੀ ਫੋਟੋ ਲਗਾ ਦਿੱਤੀ। ਦੋਸਤੋ ਫੋਟੋ ਦਾ ਜੋ ਸਾਈਜ਼ ਆ ਉਹ ਹੋਣਾ ਚਾਹੀਦਾ 20 KB ਤੋਂ 50 KB ਦੇ ਵਿੱਚ। ਇਹ ਦੇਖੋ ਮੈਂ ਫੋਟੋ ਦਾ ਸਾਈਜ਼ ਜੋ ਹੈ ਉਹ ਮੈਂ ਸਾਰਾ ਕੁਝ ਸੈੱਟ ਕਰਕੇ ਰੱਖਿਆ ਹੋਇਆ, ਇਸ ਕਰਕੇ ਤੁਸੀਂ ਇਹ ਪਹਿਲਾਂ ਹੀ ਸੈੱਟ ਕਰ ਲੈਣਾ। ਉਸ ਤੋਂ ਬਾਅਦ ਸਿਗਨੇਚਰ, ਦੋਸਤੋ ਸਿਗਨੇਚਰ ਮੈਨੂੰ ਦੇਖਣਾ ਪਏਗਾ। ਦੋਸਤੋ ਦੇਖੋ ਮੈਂ ਇੱਥੇ ਆਪਣਾ 10ਵੀਂ ਦਾ ਸਰਟੀਫਿਕੇਟ ਲਗਾ ਦਿੰਦਾ, ਜਿੱਥੇ 20 ਪਿਆ 10ਵੀਂ ਦਾ ਸਰਟੀਫਿਕੇਟ, 10ਵੀਂ ਦਾ ਸਰਟੀਫਿਕੇਟ। ਦੋਸਤੋ ਮੈਂ ਇਹਦਾ ਸਾਈਜ਼ ਵਗੈਰਾ ਸਾਰਾ ਕੁਝ ਬਣਾ ਲਿਆ ਸੀ, ਇਸ ਕਰਕੇ ਮੈਂ ਆਪਣਾ ਜੋ ਮੇਰਾ 10ਵੀਂ ਦਾ ਸਰਟੀਫਿਕੇਟ ਉਹ ਮੈਂ ਇੱਥੇ ਚਿਪਕਾ ਦੇਣਾ। ਦੋਸਤੋ ਇਹ 10ਵੀਂ ਦਾ ਸਰਟੀਫਿਕੇਟ। ਦੋਸਤੋ ਹੁਣ ਤੁਸੀਂ ਕਹੋਗੇ ਕਿ ਇਹ ਤਾਂ ਫੋਟੋ ਹੋ ਰਹੀ ਸੀ, ਦੋਸਤੋ ਮੈਂ ਤਾਂ ਸਿਰਫ ਤੁਹਾਨੂੰ ਇਹ ਸਮਝਾਉਣ ਦੇ ਕਰਕੇ ਇੱਕ ਭਰ ਕੇ ਦਿਖਾ ਰਿਹਾ। ਮੈਂ ਇੱਥੇ ਕੈਪਚਾ ਜੋ ਸੀਗਾ ਉਹ ਭਰ ਕੇ ਮੈਂ ਇੱਥੇ ਸੇਵ ਕਰ ਦਿੰਦਾ, ਅਤੇ ਦੇਖੋ ਮੈਂ ਜਿਵੇਂ ਸੇਵ ਐਂਡ ਨੈਕਸਟ ਦੇ ਉੱਤੇ ਕਲਿੱਕ ਕੀਤਾ, ਇਹ ਦੇਖੋ ਦੋਸਤੋ ਇਹ ਆਪਾਂ ਨੂੰ ਕਹਿ ਰਿਹਾ ਕਿ ਤੁਸੀਂ ਜੋ ਡਾਕੂਮੈਂਟ ਲਗਾਏ ਨੇ ਉਹ ਬਿਲਕੁਲ ਕਰੈਕਟ ਨੇ, ਮੈਂ ਇੱਥੇ ਯੈਸ ਕਰਤਾ। ਇਹ ਦੇਖੋ ਦੋਸਤੋ ਹੁਣ ਇਹ ਮੈਨੂੰ ਪੁੱਛ ਰਿਹਾ ਕਿ ਤੁਹਾਡੀ ਜਿਹੜੀ ਇਹ ਫੋਟੋ ਬਿਲਕੁਲ ਸਹੀ ਹੈ, ਮੈਂ ਇੱਥੇ ਯੈਸ ਕਰ ਦਿੰਦਾ ਕਨਫਰਮ ਦੇ ਉੱਤੇ, ਅਤੇ ਇਹ ਮੈਨੂੰ ਮੇਰੀ ਡਿਟੇਲ ਦਿਖਾ ਕੇ ਇੱਕ ਤਾਂ ਆਪਣੇ ਤੋਂ ਇੱਥੇ ਐਗਰੀ ਕਰਵਾਏਗਾ ਅਤੇ ਇੱਕ ਆਪਣੇ ਸਿਗਨੇਚਰ ਐਗਰੀ ਕਰਵਾਏਗਾ। ਬਸ ਦੋਸਤੋ ਦੇਖੋ ਹੋਰ ਆਪਾਂ ਨੇ ਕੁਛ ਨਹੀਂ ਇੱਥੇ, ਦੋਸਤੋ ਇਹ ਕੁਛ ਕਹਿੰਦਾ ਇਹ ਇੱਥੇ ਆਪਾਂ ਯੈਸ ਕਰ ਦਿੰਦੇ ਹਾਂ। ਇਹ ਦੇਖੋ ਦੋਸਤੋ ਇੱਥੇ ਆਪਣੇ ਯੈਸ ਹੀ ਕਰਨਾ, ਅਤੇ ਆਪਾਂ ਕੀ ਕਰਦੇ ਹਾਂ ਇੱਥੋਂ ਫਾਈਨਲ ਸਬਮਿਟ ਦੇ ਉੱਤੇ ਕਲਿੱਕ ਕਰ ਦਿੰਦੇ ਹਾਂ। ਦੇਖੋ ਫਾਈਨਲ ਸਬਮਿਟ ਦੇ ਉੱਤੇ ਮੈਂ ਜਿਵੇਂ ਕਲਿੱਕ ਕਰੂੰਗਾ ਤਾਂ ਮੇਰਾ ਜਿਹੜਾ ਇਹ ਫਾਰਮ ਹੈ ਮੇਰੇ ਸਾਹਮਣੇ ਭਰ ਕੇ ਆ ਗਿਆ। ਦੇਖੋ ਦੋਸਤੋ ਇਹ ਦੋਸਤੋ ਫਾਰਮ ਮੇਰੇ ਅੱਗੇ ਭਰ ਕੇ ਆ ਗਿਆ। ਦੇਖੋ ਦੋਸਤੋ ਇਸ ਤਰ੍ਹਾਂ ਇਹ ਮੇਰਾ ਸਾਰਾ ਫਾਰਮ ਭਰਿਆ ਹੋਇਆ ਮੇਰੇ ਸਾਹਮਣੇ ਆ ਗਿਆ, ਅਤੇ ਹੁਣ ਮੈਂ ਚਾਹਾਂ ਤਾਂ ਇਹਦੀ ਇੱਕ ਫੋਟੋ ਵੀ ਲੈ ਸਕਦਾ, ਸੋਰੀ ਮੈਂ ਇਹਨੂੰ ਪ੍ਰਿੰਟ ਵੀ ਲੈ ਸਕਦਾ। ਦੇਖੋ ਦੋਸਤੋ ਇੱਥੇ ਲਿਖਿਆ ਹੋਇਆ ਪ੍ਰਿੰਟ, ਦੋਸਤੋ ਮੈਂ ਇਹਦਾ ਪ੍ਰਿੰਟ ਕਢਵਾ ਸਕਦਾ, ਅਤੇ ਇਹ ਮੇਰਾ ਰਜਿਸਟ੍ਰੇਸ਼ਨ ਨੰਬਰ ਹੈ, ਜਾਂ ਫਿਰ ਮੈਂ ਸਿਰਫ ਆਪਣਾ ਰਜਿਸਟ੍ਰੇਸ਼ਨ ਨੰਬਰ ਨੋਟ ਕਰਕੇ ਰੱਖ ਸਕਦਾ। ਅਤੇ ਦੋਸਤੋ ਟਾਈਮ ਟੂ ਟਾਈਮ ਮੈਂ ਆਪਣੀ ਈਮੇਲ ਆਈ ਡੀ ਜ਼ਰੂਰ ਚੈੱਕ ਕਰਦਾ ਰਹੂੰਗਾ ਤਾਂ ਕਿ ਜਦੋਂ ਇਹਦਾ ਰੋਲ ਨੰਬਰ ਆਵੇ ਤਾਂ ਮੈਨੂੰ ਪਤਾ ਲੱਗ ਜਾਏ। ਅਤੇ ਦੋਸਤੋ ਇਹੀ ਮੈਂ ਤੁਹਾਨੂੰ ਦੱਸਣਾ ਸੀ, ਬਾਕੀ ਦੇਖੋ ਬਹੁਤ ਜ਼ਿਆਦਾ ਕੈਂਡੀਡੇਟ ਨੇ ਜਿਹੜੇ ਕਨਫਿਊਜ਼ਨ 'ਚ ਸੀਗੇ, ਅਤੇ ਬਹੁਤ ਜ਼ਿਆਦਾ ਕੈਂਡੀਡੇਟ ਮੈਨੂੰ ਕਿਹਾ ਵੀ ਸੀ ਕਿ ਸਰ ਇਹ ਭਰ ਕੇ ਦਿਖਾਓ ਭਰ ਕੇ ਦਿਖਾਓ, ਤਾਂ ਦੋਸਤੋ ਅੱਜ ਮੈਂ ਤੁਹਾਨੂੰ ਇਹ ਭਰ ਕੇ ਦਿਖਾ ਦਿੱਤਾ। ਤਾਂ ਦੋਸਤੋ ਇਹੀ ਛੋਟਾ ਜਿਹਾ ਆਪਣਾ ਚੈਪਟਰ ਸੀ, ਬਾਕੀ ਆਪਾਂ ਮਿਲਦੇ ਹਾਂ ਬਹੁਤ ਜਲਦ, ਤਦ ਤੱਕ ਦੇ ਲਈ ਗੁੱਡ ਬਾਏ।